अपनी इस स्ट्रीम में कुछ ना कुछ करना है। पर जो तो मेरे पापा का एक्सीडेंट सीगा गया हो, फिर मैनू सीगा कि नहीं हूँ इस लाइन में थोड़ा छड़ना है। उन्होंने मैं अपनी ऐसे ही पेंटिंग्स दिखाई तो अगो उन्होंने मैनू कहा कि जो तेरे को हैगा या तो फिर तू क्यों इस तरह जॉब बार बार। इस खासियत यह है कि यह मेरे पापा ने पसंद की सी, तो उन्होंने मैंने कहा कि अगर तू बना के मैनू एवली दिखा दे। पंखों से कुछ नहीं होता, हौसलों से उड़ान होती है, मंजिल उन्हीं को मिलती है जिनके सपनों में जान होती है। सो कुछ एहो जे सपने संजो के अमृतसर के नहरू कलोनी की नेहा शर्मा अगे वधन की कोशिश दे भी जुटी है। सो नेहा शर्मा द्वारा पेंटिंग जिहड़ी की बनाई गई है वह भी तस्वीर तुहानूं दिखाने की कोशिश करांगे। सो नेहा एक एहो जी इकलौती अमृतसर की लड़की है जिसने पेंटिंग बनाना सीखिया नहीं है कि तो बल्कि पेंटिंग दी उसकी हुण पूरे शहर दे विच वाहवा जरूर हो रही है। सो दुख भी बहुत देखे है। सो उसकी कहानी नेहा दे कोलों ही जानने की कोशिश करांगे, लेकिन सब तो पहला एक नेहा की तस्वीर तुहानूं दिखाने की जरूर कोशिश करांगे जिहड़ी इस वेले भी पेंटिंग बनाने दे विच जुटी है। सो पेंटिंग दे मायने बहुत है, सो उस पेंटिंग दे की मायने ने, क्योंकि जिन्हियां पेंटिंगा नेहा द्वारा बनाई गई है यह इस दे मायने काफ़ी है। सो सब तो पहला नेहा नाल गलबात करांगे। नेहा यह जी पेंटिंग बना रहे हो इस दे मायने की है, क्योंकि हर पेंटिंग तुहाडी असी देखियां वे कुछ ना कुछ कहंदियां वे, सो इस पेंटिंग की कह रही है? सर यह मेरे एक कॉलेज का सीन आ, बिकॉज यह मैं उत्थे जो देखा सीगा सो कि इन्ना क डूंगा सीगा सीन, तो मैनू सीगा कि मैं इनू अपने ड्रॉइंग विच बनाना है। सो मैं उत्थे इनू एक लाइव पेंट किया। इस तो अलावा जिहड़ियां बाकी पेंटिंग है तुसी इसदा भी समझाने की कोशिश करो, एक एक पेंटिंग दे मायने मतलब समझने की कोशिश करांगे कि केड़ी पेंटिंग तुसी कित्थे बनाई है। तो यह सारा तुहानू सीखण च भी काफ़ी टाइम लगता है, सो तुहाडे मन च कित्थों आया कि मैं पेंटिंग बनावा ते लोकां दे विच वाहवा खट्टा? सर यह काम मैं सीखिया नहीं हाँ, बिकॉज मैनू शुरू तो शौक सीगा कि मैं इस लाइन विच कुछ करना है ना। सो मैं बचपन तो ही इसी मैं कि बच्चे मैनू कहिंदे हुंदे सीगे कि दीदी तू ही मेरा सबजैक्ट बना दो कुछ बना दो। सो हौली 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 कि मेरी थोड़ी इंप्रूवनेस गई उहदे विच हो गई आ, है ना। सो उस साडी ऐसा आदि हैगी आ सरूप प्रधानी दी, ते ए उत्थों दा नेस्कैफे वाला सीन मशीन बनाया सीगा उदों। ਕਿੰਨਾ ਕਿੰਨਾ ਟਾਈਮ ਲੱਗਦਾ ਜਿਹੜੀ ਤੁਸੀਂ ਇੱਕ ਪੇਂਟਿੰਗ ਬਣਾਉਂਦੇ ਹੋ ਇਸਨੂੰ ਕਿੰਨਾ ਟਾਈਮ ਲੱਗਦਾ ਤੁਹਾਨੂੰ, ਅਗਰ ਕੋਈ ਚੀਜ਼ ਦਿਖਾਈ ਹੈ ਤੁਸੀਂ ਉਸ ਪੇਂਟਿੰਗ ਨੂੰ ਇੱਕ ਪੇਂਟਿੰਗ 'ਚ ਉਤਾਰਨਾ ਹੋਏ ਤਾਂ ਉਸਨੂੰ ਕਿੰਨਾ ਟਾਈਮ ਲੱਗੇਗਾ ਟੋਟਲ? ਸਰ ਉਹਨੂੰ ਵੱਧ ਤੋਂ ਵੱਧ 2 ਤੋਂ 3 ਦਿਨ ਲੱਗਦੇ ਆ, ਕਿਉਂਕਿ ਇੱਕ ਆਪਾਂ ਜਦੋਂ ਦੇਖ ਕੇ ਬਣਾਉਂਦੇ ਹਾਂ ਉਹਦੇ ਵਿੱਚ ਇੰਨਾ ਹੁੰਦਾ ਨਹੀਂ ਆ, ਜਦੋਂ ਆਪਾਂ ਕੋਈ ਲਾਈਵ ਬਣਾਉਂਦੇ ਹਾਂ ਉਹਦੇ ਵਿੱਚ ਸਾਨੂੰ ਥੋੜ੍ਹਾ ਟਾਈਮ ਹੁੰਦਾ ਲੱਗ ਜਾਂਦਾ ਟਾਈਮ। ਇਸ ਤੋਂ ਇਲਾਵਾ ਤੁਹਾਨੂੰ ਤੁਸੀਂ ਮਿਹਨਤ ਵੀ ਬਹੁਤ ਕੀਤੀ ਹੈ, ਤੁਸੀਂ ਜੋਬ ਵੀ ਕਰਦੇ ਸੀ, ਤੁਹਾਡੀ ਏਜ ਹਲੇ 28 ਸਾਲ ਹੈ। ਸੋ ਕੀ ਜ਼ਰੂਰਤ ਪਈ ਸੀ, ਕਿੱਥੇ ਜੋਬ ਕਰਦੇ ਸੀ ਤੁਸੀਂ? ਕਿਉਂਕਿ ਇਸ ਵੇਲੇ ਸਾਨੂੰ ਵੀ ਪਤਾ ਲੱਗਾ ਕਿ ਘਰ ਦੇ ਵਿੱਚ ਤੁਸੀਂ ਕਮਾਉਣ ਵਾਲੇ ਹੋ, ਸਿਰ ਤੁਹਾਡੇ 'ਤੇ ਹੀ ਘਰ ਚੱਲਦਾ, ਸੋ ਜੋਬ ਕਰਨ ਦੀ ਵੀ ਲੋੜ ਕਿਵੇਂ? ਸਰ ਮੈਨੂੰ ਇਹ ਚੀਜ਼ ਦਾ ਬਹੁਤ ਸੀਗਾ ਸ਼ੌਂਕ, ਅਤੇ ਮੈਨੂੰ ਸੀਗਾ ਕਿ ਮੈਂ ਆਪਣੀ ਇਸ ਸਟ੍ਰੀਮ ਵਿੱਚ ਕੁਛ ਨਾ ਕੁਛ ਕਰਨਾ ਆ। ਪਰ ਜਦੋਂ ਮੇਰੇ ਪਾਪਾ ਦਾ ਐਕਸੀਡੈਂਟ ਸੀਗਾ ਗਿਆ ਉਹ, ਫਿਰ ਮੈਨੂੰ ਸੀਗਾ ਕਿ ਨਹੀਂ ਹੁਣ ਇਸ ਲਾਈਨ ਨੂੰ ਥੋੜ੍ਹਾ ਛੱਡਣਾ ਹੈ, ਬਟ ਮੈਂ ਇਸ ਕੰਮ ਨੂੰ ਛੱਡਿਆ ਨਹੀਂ ਉਦੋਂ ਵੀ। ਮੈਂ ਫਿਰ ਕਈ ਜੋਬਸ ਕੀਤੀਆਂ, ਇੱਕ ਜਗ੍ਹਾ 'ਤੇ ਮੈਂ 5-6 ਸਾਲ ਜੋਬ ਕੀਤੀ ਆ, ਅਤੇ ਉਸ ਤੋਂ ਬਾਅਦ ਹੁਣ ਮੈਂ ਲਾਸਟ ਹੀ USA ਦੀ ਕੰਪਨੀ ਸੀ ਉੱਥੇ ਮੈਂ ਜੋਬ ਐਜ਼ ਡਿਸਪੈਚਰ ਕੀਤੀ ਆ, ਤੋ ਉੱਥੇ ਮੈਂ 1 ਸਾਲ ਜੋਬ ਕੀਤੀ ਆ। ਬਟ ਤੁਹਾਨੂੰ ਪਤਾ ਹੀ ਆ ਕਿ ਆਪਣੇ ਅੰਮ੍ਰਿਤਸਰ ਦੇ ਹਾਲ ਜਿਹੋ ਜਿਹੇ ਹੈਗੇ ਆ, ਹੈ ਨਾ। ਸੋ ਮੈਨੂੰ ਸੀਗਾ ਕਿ ਹੁਣ ਮੈਂ ਆਪਣੀ ਇਸ ਲਾਈਨ ਵਿੱਚ ਕੁਛ ਨਾ ਕੁਛ ਕਰਨਾ ਹੈ ਫਿਰ, ਅਤੇ ਇਸ ਲਈ ਮੈਂ ਇੱਥੋਂ ਵਾਪਸੀ ਕੀਤੀ ਉਦੋਂ। ਅਤੇ ਤੁਹਾਡੀ ਤੁਸੀਂ ਪੇਂਟਿੰਗ ਬਹੁਤ ਬਣਾਈਆਂ, ਹੁਣ ਤੱਕ ਕਿੰਨੀਆਂ ਪੇਂਟਿੰਗ ਬਣਾ ਚੁੱਕੇ ਹੋ, ਅਤੇ ਤੁਹਾਡੀ ਫੇਵਰੇਟ ਪੇਂਟਿੰਗ ਕਿਹੜੀ ਹੈ? ਸਰ ਹੁਣ ਤੱਕ ਮੈਂ ਅਣਗਿਣਤ ਬਣਾ ਚੁੱਕੀ ਹਾਂ, ਅਤੇ ਇਸ ਟਾਈਮ 'ਤੇ ਮੇਰੀ ਇਹ ਵੀ ਆ ਪਸੰਦ, ਜੋ ਕਿ ਮੈਨੂੰ ਇਹਦਾ ਤਾਂ ਹੈ ਨਹੀਂ ਸੀਗਾ ਕਿ ਮੇਰੇ ਕੋਲ ਬਣ ਜਾਏਗੀ, ਬਟ ਇੱਕ ਕੀਤੀ ਹੈ, ਬਟ ਚਲੋ ਹੋ ਗਿਆ, ਵਧੀਆ ਹੋ ਗਿਆ। ਇਸਦੇ ਵਿੱਚ ਕੀ ਖਾਸੀਅਤ ਹੈ ਕਿ ਤੁਹਾਡੀ ਇਹ ਜਿਹੜੀ ਪੇਂਟਿੰਗ ਹੈ ਤੁਹਾਡੀ ਮਨਪਸੰਦ ਹੈ, ਖਾਸੀਅਤ ਕੀ ਹੈ, ਕਿੰਨਾ ਟਾਈਮ ਲੱਗਾ ਇਸਨੂੰ ਬਣਾਉਣ 'ਚ? ਇਸਨੂੰ ਸਰ ਮੈਂ ਸੱਚ ਦੱਸਾਂ ਤਾਂ ਇਸਨੂੰ 2 ਮਹੀਨੇ ਲੱਗੇ ਬਣਾਉਣ 'ਚ, ਕਿਉਂਕਿ ਮੈਂ ਥੋੜ੍ਹਾ ਬਿਮਾਰ ਵੀ ਸੀ ਵਿੱਚ ਹੋ ਗਈ, ਅਤੇ ਬਟ ਮੇਰੇ ਲਈ ਇਹ ਜਗ੍ਹਾ ਬਹੁਤ ਹੀ ਖਾਸ ਆ।
ਸੋ ਇਸ ਲਈ ਮੈਨੂੰ ਇਹ ਵਾਲੀ ਪੇਂਟਿੰਗ ਬਹੁਤ ਹੀ ਪਸੰਦ ਹੈ। ਇਹ ਕੇਦਾਰਨਾਥ। ਸੋ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਘਰ ਦੀ ਜ਼ਿੰਮੇਵਾਰੀਆਂ ਦੇ ਨਾਲ ਨਾਲ ਤੁਸੀਂ ਆਪਣਾ ਸ਼ੌਂਕ ਪੂਰਾ ਕਰਦੇ ਪਏ ਹੋ, ਤੁਸੀਂ ਆਪਣੀ ਜਿਹੜੀ ਮਨ ਦੀ ਇੱਛਾ ਸੀ, ਜੋ ਤੁਹਾਡਾ ਮਕਸਦ ਸੀ, ਜੋ ਇੱਕ ਲਕਸ਼ ਸੀ, ਉਸ 'ਤੇ ਤੁਸੀਂ ਪਹੁੰਚਣ ਦੀ ਕੋਸ਼ਿਸ਼ ਕਰਦੇ ਪਏ। ਆਉਣ ਵਾਲੇ ਸਮੇਂ 'ਚ ਕਿੰਨੇ ਪੜਾਵ ਆਓਗੇ ਜਾਂ ਹਾਲੇ ਕਿੰਨਾ ਸਮਾਂ ਲੱਗੇਗਾ ਕਿ ਜਿਹੜਾ ਲਕਸ਼ ਤੁਸੀਂ ਆਪਣੀ ਜ਼ਿੰਦਗੀ 'ਚ ਨਿਰਧਾਰਿਤ ਕੀਤਾ ਉਸ ਲਕਸ਼ ਤੱਕ ਪਹੁੰਚ ਸਕੋ? ਸਰ ਮੈਨੂੰ ਫੀਲ ਆ ਕਿ ਮੇਰਾ ਆਉਣ ਵਾਲਾ ਟਾਈਮ ਬਹੁਤ ਅੱਛਾ ਹੋਣਾ, ਕਿਉਂਕਿ ਹੁਣ ਤੱਕ ਮੈਨੂੰ ਆਰਸ਼ਵੀਰ ਹੋਣੀ ਹੈਗੇ ਆ ਸਾਡੇ ਖਾਲਸਾ ਏਡ ਦੇ, ਉਹ ਮੈਨੂੰ ਬਹੁਤ ਹੀ ਸਪੋਰਟ ਇਸ ਵਿੱਚ ਦੇ ਰਹੇ ਆ, ਅਤੇ ਹੁਣ ਮੈਨੂੰ ਫੀਲ ਆ ਕਿ ਮੇਰਾ ਆਉਣ ਵਾਲਾ ਟਾਈਮ ਬਹੁਤ ਅੱਛਾ ਆਏਗਾ ਅਤੇ ਇਸ ਦੇ ਵਿੱਚ ਹੀ ਆਏਗਾ। ਇਸ ਦੇ ਨਾਲ ਗੱਲ ਕਰੀਏ ਤਾਂ ਜਦੋਂ ਤੁਹਾਡੇ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ ਸੀ, ਉਸ ਵੇਲੇ ਕੀ ਸੋਚਿਆ ਸੀ ਕਿ ਜਿਹੜੇ ਸੁਪਨੇ ਤੁਸੀਂ ਦੇਖੇ ਆ ਉਹ ਹੁਣ ਇੱਕ ਵਾਰੀ ਥੰਮਸੇ ਗਏ ਆ, ਅੱਗੇ ਵਧਣ ਲਈ ਤੁਹਾਨੂੰ ਹੋਰ ਥੋੜ੍ਹੀ ਮਿਹਨਤ ਕਰਨੀ ਪੈਣੀ ਕਿਉਂਕਿ ਤੁਸੀਂ ਨੌਕਰੀ ਵੀ ਕੀਤੀ ਹੈ, ਅਤੇ ਉਸ ਤੋਂ ਇਲਾਵਾ ਉਸ ਵੇਲੇ ਕੀ ਖਿਆਲ ਆਇਆ ਸੀ ਮੁੱਝ? ਉਸ ਵੇਲੇ ਮੈਂ ਇਸ ਲਾਈਨ ਵਿੱਚ ਜੋਬਸ ਲੱਭੀਆਂ ਬਟ ਮੈਨੂੰ ਕੋਈ ਨਹੀਂ ਹੋਇਆ, ਸੋ ਫਿਰ ਮੈਨੂੰ ਕਿ ਫਿਰ ਮੈਂ ਹੁਣ ਕਿਸੇ ਹੋਰ ਬੰਨੇ ਜੋਬ ਕੀਤੀ ਆ, ਅਤੇ ਜਿੱਥੇ ਮੈਂ ਲਾਸਟ ਜੋਬ ਕੀਤੀ ਆ ਅਰਸ਼ਵੀਰ ਹੁਣੇ ਵੀ ਉੱਥੇ ਹੀ ਸੀਗੇ ਆਉਂਦੇ ਹੁੰਦੇ, ਅਤੇ ਉਹਨਾਂ ਨੂੰ ਮੈਂ ਆਪਣੀ ਇਸ ਤਰ੍ਹਾਂ ਹੀ ਪੇਂਟਿੰਗਸ ਦਿਖਾਈ, ਅਤੇ ਅੱਗੋਂ ਉਹਨਾਂ ਨੇ ਮੈਨੂੰ ਕਿਹਾ ਕਿ ਜਦੋਂ ਤੇਰੇ ਕੋਲ ਇਹ ਹੈਗਾ ਆ ਅਤੇ ਫਿਰ ਤੂੰ ਕਿਉਂ ਇਸ ਤਰ੍ਹਾਂ ਜੋਬ ਵਾਰ ਵਾਰ ਵੇਖ ਰਹੀ ਹਾਂ, ਅਤੇ ਤੂੰ ਆਪਣੇ ਇਸੇ ਵਿੱਚ ਜਾ। ਸੋ ਉਹਨਾਂ ਨੇ ਮੈਨੂੰ ਹੁਣ ਸਪੋਰਟ ਕੀਤਾ ਆ ਅਤੇ ਉਹਨਾਂ ਦੇ ਥਰੂ ਹੀ ਇਹ ਸਾਰਾ ਕੰਮ ਹੁਣ ਹੁੰਦਾ ਪਿਆ। ਅਤੇ ਹੁਣ ਘਰ ਦਾ ਕਿਵੇਂ ਸਰਕਲ ਕਿਵੇਂ ਚੱਲਦਾ? ਘਰ ਦਾ ਇੱਥੋਂ ਮੈਨੂੰ ਇਨਕਮ ਵੀ ਹੋ ਰਹੀ ਆ ਅਤੇ ਮੇਰਾ ਬ੍ਰਦਰ ਵੀ ਨਾਲ ਜੋਬ ਕਰ ਰਿਹਾ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਅਸੀਂ ਅੱਜ ਅਗਰ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਅੱਗੇ ਵਧਦੇ ਪਏ, ਤੁਹਾਡਾ ਲਾਸਟ ਵਾਲਾ ਜਿਹੜਾ ਲਕਸ਼ ਕੀ ਹੈ? ਤੁਸੀਂ ਜੋ ਇੱਕ ਹਰ ਕੋਈ ਨਿਰਧਾਰਿਤ ਕਰਦਾ ਕਿ ਮੈਂ ਇਸ ਜਗ੍ਹਾ 'ਤੇ ਪੁੱਜਣਾ ਵਾ, ਸੋ ਲਾਸਟ ਵਾਲਾ ਲਕਸ਼ ਕੀ ਹੈ ਜਿੱਥੇ ਤੁਸੀਂ ਪੁੱਜਣਾ ਚਾਹੁੰਦੇ? ਲਾਸਟ ਆ ਕੇ ਮੈਨੂੰ ਆ ਕੇ ਮੈਨੂੰ ਪੂਰੇ ਇੰਡੀਆ ਵਿੱਚ ਕੋਈ ਕਿ ਹਰ ਕੋਈ ਜਾਣੇ ਕਿ ਹਾਂ ਇਹਨੇ ਕੋਈ ਕੰਮ ਕੀਤਾ ਹੈ। ਹਰੇਕ ਨੂੰ ਹੁੰਦਾ ਹੈ ਆਪਣੀ ਆਪਣੀ, ਅਤੇ ਸੋ ਮੈਨੂੰ ਵੀ ਆ ਇਹ ਚੀਜ਼। ਸੋ ਬਿਲਕੁਲ, ਨੇਹਾ ਦਾ ਲਕਸ਼ ਹੈ ਕਿ ਇੰਡੀਆ ਦੇ ਵਿੱਚ ਹਰ ਕੋਈ ਨੇਹਾ ਦੇ ਨਾਮ ਨੂੰ ਜਾਣੇ। ਸੋ ਨੇਹਾ ਦੀ ਜਿਹੜੀ ਪੇਂਟਿੰਗ ਬਣਾਈਆਂ ਗਈਆਂ, ਨੇਹਾ ਇਹ ਜਿਹੜੀ ਪੇਂਟਿੰਗ ਤੁਸੀਂ ਬਣਾਈ ਹੈ ਇਸਦਾ ਕੀ ਮਕਸਦ ਹੈ? ਕਿਉਂਕਿ ਬਹੁਤ ਵਧੀਆ ਪੇਂਟਿੰਗ ਹੈ, ਇਸਨੂੰ ਟਾਈਮ ਕਿੰਨਾ ਲੱਗਾ? ਕਿਉਂਕਿ ਜਦੋਂ ਅਸੀਂ ਇਸ ਜਗ੍ਹਾ 'ਤੇ ਕਮਰੇ ਦੇ ਵਿੱਚ ਐਂਟਰ ਹੋਏ ਸੀ, ਜਦੋਂ ਸਾਨੂੰ ਵੀ ਇਸ ਪੇਂਟਿੰਗ ਨੇ ਆਪਣੇ ਵੱਲ ਧਿਆਨ ਸਾਡਾ ਇਸ ਪੇਂਟਿੰਗ ਵੱਲ ਗਿਆ ਸੀ, ਸੋ ਇਸਦੇ ਵਿੱਚ ਕੀ ਖਾਸੀਅਤ ਹੈ ਇਹੋ ਜੀ? ਸਰ ਇਸਦੇ ਵਿੱਚ ਖਾਸੀਅਤ ਹੈ ਕਿ ਇਹ ਮੇਰੇ ਪਾਪਾ ਨੇ ਪਸੰਦ ਕੀਤੀ ਸੀ, ਅਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਗਰ ਤੂੰ ਬਣਾ ਕੇ ਮੈਨੂੰ ਇਹ ਵਾਲੀ ਦਿਖਾ ਦੇ, ਅਤੇ ਮੈਨੂੰ ਉਦੋਂ ਮੈਨੂੰ ਫੀਲ ਨਹੀਂ ਸੀਗੀ ਕਿ ਇਹ ਪੇਂਟਿੰਗ ਮੇਰੇ ਕੋਲ ਬਣ ਜਾਏਗੀ, ਬਟ ਜਦੋਂ ਮੈਂ ਸਟਾਰਟ ਕੀਤੀ ਤਾਂ ਮੈਂ ਇੱਕ 1 ਵੀਕ ਦੇ ਅੰਦਰ ਅੰਦਰ ਮੈਂ ਇਹ ਵਾਲੀ ਪੇਂਟਿੰਗ ਕੰਪਲੀਟ ਕੀਤੀ। ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਲਾਈਵ ਕੋਈ ਵੀ ਚੀਜ਼ ਦੇਖਦੇ ਹੋ ਅਤੇ ਉਸਨੂੰ ਪੇਂਟਿੰਗ ਦੇ ਵਿੱਚ ਉਤਾਰਦੇ ਹੋ, ਸੋ ਲੱਗਦਾ ਕਿ ਇਹ ਪੇਂਟਿੰਗ ਕਿੱਥੋਂ ਦੀ ਹੈ ਜਾਂ ਤੁਹਾਡੇ ਪਿਤਾ ਜੀ ਨੇ ਵੈਸੇ ਤੁਹਾਨੂੰ ਆਈਡੀਆ ਦਿੱਤਾ ਸੀ ਕਿ ਇਹੋ ਜਿਹੀ ਪੇਂਟਿੰਗ ਚਾਹੀਦੀ? ਨਹੀਂ, ਇਹ ਮੇਰੇ ਪਾਪਾ ਨੇ ਕਿਹਾ ਸੀਗਾ ਕਿ ਮੈਨੂੰ ਇਸ ਤਰ੍ਹਾਂ ਦੀ ਦੇ ਪੇਂਟਿੰਗ ਬਣਾ ਕੇ, ਸੋ ਇਹ ਪੇਂਟਿੰਗ ਹੁਣ ਤੱਕ ਹਰੇਕ ਨੂੰ ਬਹੁਤ ਹੀ ਪਸੰਦ ਆਈ ਹੈ। ਕਿੰਨਾ ਕਿੰਨਾ ਟਾਈਮ ਲੱਗਾ ਸੀ? ਹਫ਼ਤਾ ਲੱਗਾ ਸਰ। ਇਸ ਤੋਂ ਇਲਾਵਾ ਕੋਈ ਇਹੋ ਜਿਹੀ ਪੇਂਟਿੰਗ ਜਿਸਨੇ ਤੁਹਾਨੂੰ ਬਹੁਤ ਮੁਸ਼ਕਲਾਂ 'ਚ ਪਾਇਆ ਹੈ ਕਿ ਕਿਵੇਂ ਬਣਾਉਣੀ ਹੈ, ਕਿਸ ਤਰ੍ਹਾਂ ਬਣਾਉਣੀ ਹੈ, ਸੋ ਤੁਸੀਂ ਰਾਤ ਰਾਤ ਪਰ ਸੋਚਦੇ ਰਹੇ ਹੋ ਕਿ ਇਸਨੂੰ ਬਣਾਉਣਾ ਬਹੁਤ ਮੁਸ਼ਕਲ ਹੈ? ਸਰ ਇੱਕ ਆਰਟਿਸਟ ਨੂੰ ਪਤਾ ਹੁੰਦਾ ਕਿ ਉਹਨੇ ਆਪਣੀ ਪੇਂਟਿੰਗ ਵਿੱਚ ਗਲਤੀ ਕਿੱਥੇ ਕੀਤੀ ਆ, ਅਤੇ ਕੋਈ ਵੀ ਪੇਂਟਿੰਗ ਇਸ ਤਰ੍ਹਾਂ ਦੀ ਨਹੀਂ ਆ ਕਿ ਜਿਹੜੀ ਥੋੜ੍ਹੀ ਈਜ਼ੀ ਹੋਵੇ, ਹੈ ਨਾ। ਸੋ ਕਿ ਹਰੇਕ ਪੇਂਟਿੰਗ ਵਿੱਚ ਕੋਈ ਨਾ ਕੋਈ ਚੀਜ਼ ਹੁੰਦੀ ਕਿ ਜਿਹਨੇ ਕਿ ਬਹੁਤ ਹੀ ਤੰਗ ਕੀਤਾ ਹੋਵੇ, ਜਿਵੇਂ ਇਸ ਪੇਂਟਿੰਗ ਵਿੱਚ ਜਿਵੇਂ ਇਸ ਵਿੱਚ ਆਪਣੀ ਇਹ ਚੀਜ਼ ਆਪਣੀ ਉਹ ਚੀਜ਼ ਹੋ ਗਿਆ, ਇਹਨਾਂ ਨੇ ਮੈਨੂੰ ਬਹੁਤ ਹੀ ਤੰਗ ਕੀਤਾ ਸੀਗਾ, ਬਟ ਇਹਨਾਂ ਕਿ ਲਾਸਟ ਹੋ ਗਿਆ। ਸੋ ਨੇਹਾ ਦੀ ਚਾਚੀ ਵੀ ਸਾਡੇ ਨਾਲ ਮੌਜੂਦ ਹੈ। ਨੇਹਾ ਦਾ ਜੋ ਸੁਪਨਾ ਸੀ ਉਹ ਪੂਰਾ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ, ਮਿਹਨਤ ਵੀ ਕੀਤੀ ਹੈ ਹਰ ਬੰਨਿਓ, ਸੋ ਤੁਹਾਨੂੰ ਕਿਹੋ ਜਿਹਾ ਲੱਗਦਾ ਜਦੋਂ ਪੇਂਟਿੰਗ ਬਣਾਉਂਦੀ ਹੈ, ਇੱਕ ਲਾਈਵ ਚੀਜ਼ ਜੋ ਵੀ ਦੇਖਦੀ ਹੈ ਉਸਨੂੰ ਪੇਂਟਿੰਗ ਦੇ ਜ਼ਰੀਏ ਪੇਂਟਿੰਗ ਦੇ ਵਿੱਚ ਉਤਾਰਦੀ ਹੈ, ਕਿਹੋ ਜਿਹਾ ਮਹਿਸੂਸ ਹੁੰਦਾ? ਹਾਂਜੀ, ਬਹੁਤ ਅੱਛੀ ਤਰ੍ਹਾਂ ਇਹ ਕਰ ਲੈਂਦੀ ਪੇਂਟਿੰਗ, ਬਹੁਤ ਵਧੀਆ ਤਰੀਕੇ ਨਾਲ। ਸਾਨੂੰ ਇਹ ਕਿ ਆਪਣਾ ਸੁਪਨਾ ਕੁੜੀ ਪੂਰਾ ਕਰੇਗੀ। ਹਾਂਜੀ। ਸੋ ਬਿਲਕੁਲ ਸੁਪਨਾ ਪੂਰਾ ਕਰਨਗੀ ਨੇਹਾ। ਸੋ ਨੇਹਾ ਦੀ ਵੀ ਇਹੋ ਹੀ ਖੁਆਇਸ਼ ਹੈ ਕਿ ਜੋ ਸੁਪਨਾ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਵੇਖਿਆ, ਹਾਲਾਂਕਿ ਕੁਛ ਵਜ੍ਹਾ ਨਾਲ ਉਹ ਸੁਪਨਾ ਹਾਲੇ ਤੱਕ ਪੂਰਾ ਨਹੀਂ ਹੋ ਪਾਇਆ, ਲੇਕਿਨ ਉਸਨੂੰ ਇਹ ਜ਼ਰੂਰ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਸੁਪਨੇ ਨੂੰ ਜ਼ਰੂਰ ਪੂਰਾ ਕਰੇਗੀ। ਅਮਿਤ ਸ਼ਰਮਾ, ਪੰਜਾਬ ਤੱਕ, ਅੰਮ੍ਰਿਤਸਰ।